पहली अमृतसर मेले च सरपंच स्टार्टअप हब वालों की बाइया की स्टोरी से खड़े हैं तो अपने नाल बापू जी आ बापू जी बहुत बहुत स्वागत है जी अपने चैनल से मेहरबानी टाइम काट के आए हैं जी तो दोस्तों बापू जी होर को सोना लीका घोड़ा घोड़े बारे गलबात करते हैं आप बाकी बापू जी तो भी पूछते हैं बापू जी थोड़ा की नाम है मेरा नाम साहिब सिंह सरपंच पिंड खजाला ठीक है जी तो तहसील बाबा बकाला जिला अमृतसर ठीक है जी जिला अमृतसर है जी ए बापू जी अपने को सोना लीका जिम्मे स्टालियन काफी मशहूर नाम है हां जी एरी सोना लीका अंबोरा ही लैंदा घोड़ा आ हां जी हां ते सोना लीका अंबोरा एक बड़े घोड़े दा पोतिया ओदा गाड़ी ए पोतिया रेदा नाम सोना लीका ठीक है जी क्योंकि मेरे एरिया च भी मैं काफी नाम सुने जी सोने लीके दा ते बापू जी किन्ने टाइम दा घोड़ा हो गया जी किन्नी उम्र हो गई एक उम्र हो गई 6 साल दी हां जी ते रिजल्ट वगैरह बापू जी किन्ने का बहुत सुने जी अच्छा मैं पिछले मेले से एक बच्ची लिया घर अपने दी अच्छा जी ते बहुत कनक लाता दी सोने आउंदी आ हां जी कोई लेखा दीगा बारह मेन बसते है जी सुंदा अपने दते है देखो आ लागे घोड़ी आओ काली घोड़ी मुड़के लागे कैमरा कर देखो कि घोड़ी देखो नाल बच्चा दता है नुकरा बच्चा दता है बच्चे के कन कुन भी पूरा कुंडीदार है चलो आप बाद चो क्लिप कट के भी ला देंगे बापू जी उदों दी ते हाइट किन्नी है जी सुन लिख जी जी 64 इंच चौड़े च हाइट हां जी सवारी सवूरी बापू जी करदे हो राइडिंग रूडिंग सोणा जी कदे एरिया इन्ना ज्यादा हद हो बापू जी पर जेडी एदी मेनू खासियत लगी भी बापू जी धौने दी बड़ी गर्दन मजबूत है देखो जी थोड़ी क्या कह जांदा सारे सुंदर घोड़े आ घोड़ा पैरां दा ते गर्दन दा ही घोड़ा गर्दन दी घोड़ा जी पैरां दा घोड़ा पैर साफ है रे गर्दन का बापू जी मैं लगता जमें कौन दमेज का पड़ा नहीं बनाया होना जी बड़ी चौड़ी गर्दन तो बाकी बापू जी कन्ना कुना का भी शौकीन है एक बार बापू जी आप ब्लड लाइन दोबारा दस दिए अंबोर वाले का सोना लीका पोता है जी ठीक है जी वो गाड़ी पोत्या ठीक है जी यहाँ नाम सोना लीका यहाँ नाम भी सोना लीका ठीक है जी तो माँ वाला पासा जी यदा कोई कन्फर्म बनो नहीं माँ माँ का कोई कन्फर्म नहीं गलत गल ठीक है जी ते रिजल्ट बापू जी किन्नी गिनती दे आ गए उन्होंने मार्केट जी मैं 35 40 घोड़ियां मेरे को लग लगे सुनना जी ठीक है जी 35 40 घोड़ियां थोड़े लग लगे तो इनियां घोड़ियां गाड़ी गबण मियां हां जी ते फीस वगैरह बापू की रखी है फीस दी 11000 रुपया जी 11000 रुपया फीस है मतलब जिस तरह को सज्जन आवे को मानता ने वो जूत है ठीक है जी ते और ताडी मेरा फार्म ते घोड़ियां आईयां जी हां जी और किन्ने के बापू जी जानवर रखे होने घोड़ियां जी देखो 10 घोड़ियां ठीक है जी जेडियां ਤਿਆਰ ਹੈ ਦੋ ਘੋੜੀਆਂ ਦੇ ਕਿਤੇ ਨਾਲ ਵੀ ਆਈਆਂ ਵਾ ਇਸੇ ਘੋੜੇ ਕੋ ਗੱਬਣਿਆ ਠੀਕ ਹੈ ਬਾਪੂ ਜੀ ਸੇਲ ਪਰਚੇਜ਼ ਦਾ ਕਰਦੇ ਹੋ ਜੀ ਜੋ ਵੀ ਮਰਕਾਲੀ ਦੇ ਜ਼ਿਆਦਾ ਦੇ ਮੇਨ ਮਸਤੇ ਆ ਕਿ ਬੱਚੇ ਬੁੱਚੇ ਕੋ ਤਿਆਰ ਹੋਣ ਗਾੜੀ ਤੇ ਹਾਂਜੀ ਹਾਂਜੀ ਮੇਨ ਤਾਂ ਵੱਡੀ ਗੱਲ ਇਹ ਆ ਗਈ ਜੀ ਵੀ ਦੋਨੇ ਬਲੱਡ ਲਾਈਨਾਂ ਇਹਦੇ ਚ ਨਾਮੀ ਆ ਗਈਆਂ ਜੀ ਹਨਾ ਜਿਵੇਂ ਸੋਨੇ ਲੀਕੇ ਦਾ ਆ ਗਿਆ ਅੱਗੇ ਤੇ ਇਹਦਾ ਨਾਮ ਵੀ ਬਾਪੂ ਜੀ ਫਿਰ ਸੋਨਾ ਲੀਕਾ ਉਸੇ ਤੋਂ ਹੀ ਆ ਉਸੇ ਤੋਂ ਪਿਤਾ ਤੋਂ ਹੀ ਚੱਕ ਲਿਆ ਜੀ ਇਹਦੇ ਤੋਂ ਠੀਕ ਹੈ ਜੀ ਤੇ ਅੱਜ ਬਾਪੂ ਜੀ ਗਾਂ ਵਾਲੇ ਆਪਣੇ ਦੂਜੇ ਜਾਨਵਰ ਵੀ ਦਿਖਾ ਦਈਏ ਤੇ ਆ ਜੋ ਜੀ ਅੱਛਾ ਬਾਪੂ ਜੀ ਆਹਾ ਬੱਚਾ ਕਹਿੰਦੇ ਜੀ ਤੁਸੀਂ ਜਿਹੜਾ ਇਹਦਾ ਸੋਨਾ ਲੀਕਾ ਦਾ ਕਿੰਨੇ ਟਾਈਮ ਦਾ ਜੀ ਇਹ ਕਿੰਨੇ ਦਿਨਾਂ ਦਾ ਦਿਨਾਂ ਦਾ ਹੀ ਹੈ ਜੀ 16 ਦਿਨਾਂ ਦਾ ਹਲੇ 16 ਦਿਨਾਂ ਦੀ ਹੈ ਜੀ ਹਾਂਜੀ ਹਾਂਜੀ 16 ਦਿਨਾਂ ਦਾ ਤੂੰ ਬਾਪੂ ਜੀ ਦੇਖੇ ਘੋੜੀ ਥੱਲੋਂ ਦੀ ਲੰਘਣ ਜਾਣਾ ਜੀ ਇਹਦੇ ਤੋਂ ਹਨਾ ਤੇ ਬਾਕੀ ਕੰਨ ਗਣੋਤੀ ਵੀ ਚੰਗੀ ਆ ਗਈ ਪਤਲਾ ਜੀ ਹਨਾ ਬਾਕੀ ਸੋਹਣਾ ਬੱਚਾ ਤੇ ਆਪ ਦੀ ਘੋੜੀ ਦੀ ਹਾਈਟ ਕਿੰਨੀ ਹੈ ਬਾਪੂ ਇਹਦੀ ਹਾਂਜੀ ਇਹਦੀ ਹੈ ਤੇ ਹੋ ਜੀ 55 ਕੀ ਹੋ ਗਿਆ ਨਾ ਬਹੁਤ ਛੋਟੀ ਕੁੜੀ ਆ ਤੇ ਬਾਕੀ ਮੇਨ ਗੱਲ ਤਾਂ ਇਹ ਹੈ ਜੀ ਵੀ ਬੱਚੇ ਦਾ ਇਹਨਾਂ ਦੀ ਕੁੜੀ ਦੇ ਬੱਚਾ ਇੱਕ ਚੰਗਾ ਕੱਢਣਾ ਬਹੁਤ ਵੱਡੀ ਗੱਲ ਹੈ ਮਤਲਬ ਜੀ ਤੇ ਸ਼ੋਅ ਵਗੈਰਾ 'ਚ ਨਹੀਂ ਪਾਇਆ ਬਾਪੂ ਜੀ ਕਦੇ ਸ਼ੋਅ 'ਚ ਕਿਤੇ ਨਹੀਂ ਪਾਇਆ ਹੋਰ ਬਾਪੂ ਜੀ ਇੱਥੇ ਆਪਣੇ ਮੰਡੀ ਦੇ ਕਿੰਨੇ ਜਾਨਵਰ ਲਿਆਉਂਦੇ ਨੇ ਮੰਡੀ ਦੇ ਸਾਰੇ ਪਲਵਾ ਆਪਣੇ ਜਾਂ ਪਰਲੇ ਬਲੇ ਘੋੜੀਆਂ ਇਹਦੇ ਕੋਲ ਗੱਬੜੇ ਘੋੜੀਆਂ ਇਹ ਨਹੀਂ ਠੀਕ ਹੈ ਜੀ ਆ ਜੀ ਆ ਜੋ ਮਾੜਾ ਜਿਹਾ ਕਢਾ ਦਿੰਨੇ ਜੀ ਕਿਹੜਾ ਤੇ ਬਾਪੂ ਜੀ ਜੇ ਕਈ ਵਾਰੀ ਕਿਸੇ ਭਰਾ ਨੇ ਸੰਪਰਕ ਕਰਨਾ ਹੋਵੇ ਜੀ ਸੰਪਰਕ ਨੰਬਰ ਦੱਸ ਦਿਓ ਜੀ ਆਪਣਾ ਮੋਬਾਈਲ ਨੰਬਰ ਹਾਂਜੀ ਘੋੜੀ ਹੈ ਨਾ ਤੇ ਇਹ ਬਾਪੂ ਜੀ ਕਿੰਨੇ ਟਾਈਮ ਦੀ ਗੱਬੜੋਗੀ ਇਹ ਵੀ 2 ਮਹੀਨਾ ਦੀ ਇਹ ਵੀ ਚੱਕ ਹੋਈ ਘੋੜੀ ਠੀਕ ਹੈ ਜੀ ਇਹ ਵੀ 2 ਮਹੀਨੇ ਦੀ ਗੱਬੜ ਹਾਂਜੀ ਪਹਿਲਾਂ ਘੋੜੀਆਂ ਘਰ ਆ ਜੀ ਕੋਈ ਟੁੱਕੀਆਂ ਵਾ ਹਾਂਜੀ ਤੇ ਟੁੱਕ ਬਾਅਦ ਘੋੜੀ ਵੀ ਹੈਗੀ ਹੈ ਠੀਕ ਹੈ ਜੀ ਇਹ ਵੀ ਚੈੱਕ ਪਾਸ ਹੋ ਚੁੱਕੀ ਹੈ ਬਾਪੂ ਜੀ ਤੇ ਇਹ ਸੇਲ ਵਾਸਤੇ ਕਿ ਕਰੂ ਹੈਗੀਆਂ ਜੀ ਮਤਲਬ ਇਸੇ ਤਰ੍ਹਾਂ ਹੀ ਜਿਵੇਂ ਕੋਈ ਕੰਮ ਨੂੰ ਚੰਗਾ ਲੱਗੇ ਠੀਕ ਹੈ ਬਾਪੂ ਜੀ ਸੇਲ ਦਾ ਵੀ ਇਹਨਾਂ ਦਾ ਮਨ ਬਣ ਸਕਦਾ ਮਨ ਬਣ ਸਕਦਾ ਤੇ ਜੇ ਬਾਪੂ ਜੀ ਇਹਨਾਂ ਦੀ ਬਲੱਡ ਲਾਈਨ ਦੀ ਉਹ ਪਹਿਲਾਂ ਚਿੱਟੀ ਬਛੇਰੀ ਦਾ ਦੱਸ ਦਿਓ ਜੀ ਚਿੱਟੀ ਬਛੇਰੀ ਜੋ ਹੈਗੀ ਉਹਦੀ ਕਿਹੜੇ ਘੋੜੇ ਦੀ ਹੈ ਜੀ
ਸਮੁੰਦਰ ਦੀ ਪੋਤਰੀ ਸਮੁੰਦਰ ਦੀ ਪੋਤਰੀ ਹੈ ਠੀਕ ਹੈ ਜੀ ਹਾਂ ਤੁਸੀਂ ਦੱਸਿਆ ਵੀ ਸਮੁੰਦਰ ਦੀ ਪੋਤਰੀ ਹੈਗੀ ਜੀ ਹਾਈਟ ਕਿੰਨੀ ਹੈ ਬਾਪੂ ਜੀ ਉਹਦੀ ਉਹਦੀ ਹਾਈਟ ਹੈ 62 ਇੰਚ ਉਹਦੀ 62 ਇੰਚ ਹੈ ਦੰਦੀਆ ਦੇ ਦਵਾਕੇ ਹੈ ਠੀਕ ਹੈ ਜੀ ਦੰਦੀਆ ਦੇ ਦਵਾਕੇ 62 ਇੰਚ ਦਾ ਘਰ 62 ਇੰਚ ਹਾਈਟ ਹੈ ਜੀ ਘਰ ਇਹਦੀ ਆ ਇੱਕੇ ਦੀ ਭੈਣ ਹੀ ਲਾ ਲਓ ਠੀਕ ਹੈ ਬਾਪੂ ਜੀ ਪਿਓ ਲੋ ਹੈਗੇ ਸਮੁੰਦਰ ਦੀ ਬੱਚੀ ਆ ਉਹ 10 ਮਹੀਨੇ ਦੀ ਗੱਭਣੀ ਠੀਕ ਹੈ ਜੀ ਤੇ ਬਾਪੂ ਜੀ ਇਹ ਨੀਲੀ ਇਹ ਕਿਹੜੇ ਘੋੜੇ ਦੀ ਆ ਗਈ ਜੀ ਪਤਾ ਬਾਈ ਕੁਝ ਵੱਡੇ ਬਾਈ ਅਨੋਣਾ ਬਾਈ ਇਹ ਅਨੋਣਾ ਤੇ ਇਹ ਵੀ ਸੇਲ ਵਾਸਤੇ ਅੱਗੇ ਹੋਰ ਆਪਣੀ ਉਹ ਗਾਂਹਲੀ ਵੀ ਆਪਣੀ ਆ ਗਈ ਜੀ ਹਾਂਜੀ ਉਹ ਆਪਣੇ ਨਾਲ ਸੱਜਣੇ ਆ ਤਰਨ ਤਾਰਨ ਤੋਂ ਠੀਕ ਹੈ ਜੀ ਉਹ ਉਹਨਾਂ ਦੀ ਆ ਗਈ ਤੇ ਬਾਪੂ ਜੀ ਇੱਕ ਵਾਰੀ ਆਪਣਾ ਸੰਪਰਕ ਨੰਬਰ ਕੰਟੈਕਟ ਨੰਬਰ ਜ਼ਰੂਰ ਦੱਸ ਦਿਓ ਵੀਰੇ ਤੁਸੀਂ ਵੀ ਦੱਸ ਦਿਓ ਆਪਣਾ ਆ ਜਾਓ ਮੜਾ ਜਾ ਉਰੇ ਤੇ ਕੰਟੈਕਟ ਨੰਬਰ ਦੱਸ ਦਿਓ ਜੀ 98 ਹਾਂਜੀ 881 ਠੀਕ ਹੈ ਜੀ 67 ਠੀਕ ਹੈ 730 ਤੇ ਵੀਰੇ ਉਹਦਾ ਵੀ ਆਪਣੇ ਬਾਈ ਦਾ ਸਰਪੰਚ ਦਾ ਵੀ ਦੱਸੀ ਕਿੰਨਾ ਉਹਦਾ ਹਾਂ ਉਹਦਾ ਮੁੰਡੇ ਦਾ ਪਤਾ ਹੀ ਕਿੰਨਾ ਹਾਂਜੀ ਹਾਂਜੀ ਮੜਾ ਜਾ ਦੱਸ ਦਿਓ ਜੀ ਕੱਢ ਕੇ ਬਾਪੂ ਕਾਰਡ ਜੇਬ 'ਚ ਰੱਖੀ ਬੈਠਾ ਸਾਰੇ ਹਨਾ ਲਓ ਮੈਂ ਬੋਲ ਦਿੰਦਾ ਜੀ 98 141 ਲਓ ਮੈਂ ਬੋਲ ਦਿੰਦਾ ਹਾਂਜੀ ਤੇ ਦੋਸਤੋ ਜੇ ਕਿਸੇ ਭਰਾ ਨੇ ਬਾਪੂ ਜੀ ਹੋਰਾਂ ਨਾਲ ਸੰਪਰਕ ਕਰਨਾ ਤਾਂ ਆਪਣਾ ਤਾਂ ਹੈਗਾ ਜੀ 98 881 67 730 ਹਾਂਜੀ ਹਾਂਜੀ ਹਾਂ 98 98 22 ਦਾ ਹੈਗਾ 98 640 000010 ਤੇ ਇਹ ਦੋਸਤੋ ਨੰਬਰਾਂ ਦੇ ਤੁਸੀਂ ਸੰਪਰਕ ਕਰ ਸਕਦੇ ਹੋ ਤੁਹਾਨੂੰ ਡਿਸਪਲੇ 'ਤੇ ਵੀ ਨੰਬਰ ਦੇ ਦਿੰਦਾ ਬਾਕੀ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ